बिस्मिल्लाह रहमान रहीम, अस्सलाम वालेकुम रहमतुल्लाहि व बरकातहू। उम्मीद करता हूँ तमाम दोस्त अहबाब खैर वाफियत के साथ होंगे। दोस्तों आज हम मौजूद हैं खरिया मंडी में, यहाँ ख़ुद भी जानवर देखेंगे, आप दोस्तों को भी दिखाएंगे और साथ में इनका रेट भी मालूम करेंगे। तो बिना टाइम ज़ाया किए वीडियो का आगाज़ करते हैं और आपको खूबसूरत कुर्बानी का जानवर दिखाते हैं। ये किस नस्ल का है? देसी क्या डिमांड कर रही है? 7.5 लाख। तज़ीन जानवर की खूबसूरती देखें, बन देखें, जालर देखें, माशाल्लाह पला हुआ जानवर है। इसको गोल जाए में ना घुमा दें। ये बताएं कि ये कौन सी नस्ल का है? तनीदा देसी है। तनीदा देसी, ठीक है। अजरा सिंह वाला बैड़ा सी देख रहे हैं। अच्छा डिमांड की कर रहे हो इसकी? 4 लाख कर रहे हैं। 4 लाख, अगर मौके से कोई आके लेना चाहिए तो कमी पेशी हो जाएगी? हाँ जी हो जाएगी कमी पेशी। ठीक है, और इस दे नाल वाला जरा अगला बड़ा है सफेद। अच्छा ये जरा सफेद देख रहे हैं मोना, इसका 6 लाख रुपया, 6.5 लाख डिमांड कर रहे हो? ये फाइनल नहीं है जरा डिमांड कर रहे हो? ठीक हो गया ना जी। तुम देख सकते हो कि माशाल्लाह जानवरों के कोई शक नहीं है, खूबसूरत जानवर न और पले हुए ना, तो डिमांड जी मालक कर रहे ना इस मौके से कमी पेशी हो जाएगी। एक दफ़ा अपना रबता नंबर बोल दो। 0309 80 84 84 484 484 484। अच्छा किसी भी बंदे अगर कोई जानवर पसंद आता है तो इन्होंने रबता करके खरिया मंडी तो आके जानवर ले सकता है। तुम ईद तक इतनी हो ना, डब्बा जानवर देख रहे हैं, इसकी क्या डिमांड कर रहे हो? 6 लाख रुपया। की वजह सारे की 6 लाख, 6.5 लाख रुपया? ये दोंदे है, सोने भी है। अच्छा ठीक है। अच्छा ये दोंदा की है और खूबसूरत की है? खूबसूरती है, पैसे होते हैं, गोश्त रोज ही खाते बंदे। ये गल वाकई ठीक है कि भाई ने गल बड़ी सोहनी की है कि गोश्त तुम डेली खाते हो, लेकिन तुम जानवर अल्लाह की राह कुर्बान करना तो खूबसूरत होना चाहिए। अच्छा यह जानवर जरा अस सिंह देख रहे हैं, इसकी क्या डिमांड कर रहे हो? 5.5 लाख। ठीक हो गया। अच्छा जितने भी जानवरों की डिमांड दसी है ये कमी पेशी हो जाएगी? कमी पेशी तो कर रही थी ना। ठीक है, मुँह च कितने दंद है? ये 4 दंद है। मुँह च 4 दंद, और यह जरा डब्बा ये 2 दंद। इस तो पहले जो 2 जानवर देखे ना वो कितने दंद? वो भी 2 दंद। तकरीबन जानवर दोंदे ने? हां वो भी 2 दंद। अच्छा जरा जानवर असं यह देख रहे हैं इस जानवर की क्या डिमांड कर रहे हैं? 4.5 लाख। 4.5 लाख। नाज़रीन देख सकते हो माशाल्लाह जानवर का बन देखो, झालर देखो, कुठा देखो, जानवर जितने की तुम दिखा रहे हैं माशाल्लाह पले हुए जानवर न। तो मुँह च कितने दंद है? 4 दंद। ये नस्ल वाइज की है? भावलपुर। ठीक हो गया। ए सारे देसी ना? देसी। बलैती कोई बड़ा नहीं है? ठीक है। और यह जरा बड़ा है इस जानवर की क्या डिमांड कर रहे हो? 4 लाख। मुँह च 2 दंद है? ठीक हो गया। थोड़ा जाना उच्चा बोलो क्योंकि आवाज थोड़ी सा ढीर कार हो गई। 4 लाख रुपया जी। अच्छा ठीक, 2 दंद मुंह के। ठीक है, और डिमांड एक दफा फिर दस दो। 4 लाख रुपया। नस्ल वाइज की है? एक देसी। देसी है। अच्छा ठीक हो गया। अच्छा के समझते हो कि सिंह वाले बैड़े नु ज्यादा बंदे पसंद करते ने या मोने नु? बस जी अच्छा आप अपने शौक की गल, अपनी जेब की गल, कोई कहना हर कोई बंदा कहना मैं सोना ही लेके जाऊंगा। बिल्कुल इस तरह ही है। पैसे होंगे वाले को 2 लाख रुपया। ठीक है, शह मंगता 5 लाख। अच्छा वो फिर 2 लाख भरा
ਸਹੀ ਹੋ ਗਿਆ। ਮਤਲਬ ਹਰ ਬੰਦੇ ਦੀ ਕੋਸ਼ਿਸ਼ ਹੈ ਕਿ ਮੰਡੀ ਚੋਂ ਜਾਨਵਰ ਖੂਬਸੂਰਤ ਲੱਭੇ ਔਰ ਸਸਤਾ ਵੀ ਲੱਭ ਜੇ। ਅੱਛਾ ਕੀ ਸਮਝਦੇ ਕਿ ਪਿਛਲੀ ਵਾਰ ਦੀ ਨਿਸਬਤ ਇਸ ਦਫਾ ਰੇਟ ਜ਼ਿਆਦਾ ਨਹੀਂ ਆ ਘੱਟ ਜ਼ਿਆਦਾ ਪਿਛਲੀ ਦਫਾ ਦੀ ਨਿਸਬਤ ਹੈ? ਮਹਿੰਗਾਈ ਦੇ ਨਾਲ ਇਹਨਾਂ ਦਾ ਕੀ ਫਰਕ ਪਿਆ ਹੈ? ਮਹਿੰਗਾਈ ਆਵਾਮ ਦੇ ਉੱਤੇ ਮਹਿੰਗਾਈ ਦੀ ਇਹਨਾਂ ਦੀ ਮਹਿੰਗੀ ਹੈ ਨਾ। ਅੱਛਾ ਠੀਕ ਹੋ ਗਿਆ। ਅੱਛਾ ਅੱਗੇ ਜਿਹੜੇ ਦੋ ਜਾਨਵਰ ਨੇ ਉਹ ਵੀ ਆਪਣੇ ਨੇ? ਉਹ ਵੀ ਆਪਣੇ। ਅੱਛਾ ਇਹ ਛੋਟਾ ਇੱਕ ਜਾਨਵਰ ਅਸੀਂ ਦੇਖ ਰਹੇ ਹਾਂ ਇਹਨਾਂ ਤਮਾਮ ਜਾਨਵਰਾਂ ਵਿੱਚੋਂ, ਇਹ ਹਾਈਟ ਹੀ ਜ਼ਰਾ ਛੋਟਾ ਹੈ, ਇਸ ਦੀ ਕੀ ਡਿਮਾਂਡ ਕਰ ਰਹੇ ਹੋ? ਇਹਦਾ 3.5 ਲੱਖ। 3.5 ਲੱਖ, ਠੀਕ ਹੋ ਗਿਆ। ਇਹ ਮੂੰਹ 'ਚੋਂ ਕਿਤਨੇ ਦੰਦ? 4 ਦੰਦ। ਮੂੰਹ 'ਚ 4 ਦੰਦ, ਹਾਈਟ ਹੀ ਛੋਟਾ ਹੈ, ਮੂੰਹ 'ਚ 4 ਦੰਦ ਹੈ, ਕੀ ਵਜ੍ਹਾ? ਮਿਸਾਲ ਤੁਸੀਂ ਠੀਕ ਦਿੱਤੀ ਹੈ। ਅੱਛਾ ਠੀਕ ਹੋ ਗਿਆ, ਮਾਮੇ ਨੇ ਚਲਾ ਗਿਆ ਹੋਊਗਾ, ਇਹ ਲੱਗਦਾ ਹੈ ਕਿ ਆਪਣੇ ਪਿਛਲਿਆਂ ਦੇ ਟੁਰ ਗਿਆ ਹੈ। ਚਲੋ ਠੀਕ ਹੈ। ਉਹ ਜਿਹੜੀ 50,000 ਲੱਖ ਵਾਲੀ ਹੈ ਉਹ ਗੱਲ ਸਾਰੀ ਝੂਠ ਹੈ, ਠੀਕ ਹੈ, ਕੋਈ ਗੱਲ ਨਹੀਂ ਆ, ਕੋਈ ਹੁੰਦਾ 100 ਦੇ ਵਿੱਚੋਂ, ਸਹੀ ਹੈ, ਕੋਈ ਬਹੁਤਾ ਸ਼ੌਕੀਆ ਬੰਦਾ ਪੈ ਜਾਵੇ ਉਹ ਮਸਾਲ ਕਹਿੰਦਾ ਮੈਂ ਲੈਣਾ ਇਹ ਆ, 1 ਲੱਖ ਰੁਪਇਆ ਮੈਂ ਕਰ ਲੈ ਜਾਂਦਾ ਵਾ। ਪੈਸੇ ਹਮੇਸ਼ਾ ਯਕੀਨ ਬੰਦਾ ਦਿੰਦਾ ਹੈ, ਆਹੋ ਮਾੜੇ ਨੇ ਕੀ ਚੜਿਆ, ਮਾੜੇ ਦੇ ਘਰ ਸ਼ਾਮ ਰੋਟੀ ਨਹੀਂ ਪੱਕਦੀ। ਇਹ ਗੱਲ ਵਾਕਈ ਠੀਕ ਹੈ ਕਿ ਮਾੜੇ ਬੰਦੇ ਨੇ, ਜ਼ਾਹਰੀ ਗੱਲ ਹੈ ਜਿਹੜਾ ਸਿਸਟਮ ਚੱਲ ਰਿਹਾ ਹੈ ਹੁਣ ਮੌਜੂਦਾ, ਇਸ ਦੇ ਵਿੱਚ ਆਪਣੀ ਪੇਟ ਪੂਜਾ ਹੋ ਜਾਏ ਬੜੀ ਗੱਲ ਹੈ। ਮੁਮਨ ਹਸਨ ਭਾਈ ਦਾ ਨੰਬਰ ਵੀਡੀਓ ਦੇ ਵਿੱਚ ਐਡ ਕੀਤਾ ਗਿਆ, ਇਹਨਾਂ ਕੋਲ ਇਸ ਟਾਈਮ 7-8 ਜਾਨਵਰ ਮੌਜੂਦ ਨੇ, ਅਗਰ ਕਿਸੇ ਦੋਸਤ ਨੂੰ ਜਾਨਵਰ ਪਸੰਦ ਆਵੇ ਉਹ ਇਹਨਾਂ ਨਾਲ ਰਾਬਤਾ ਕਰਕੇ ਜਾਨਵਰ ਲੈ ਸਕਦਾ, ਇਹ ਖਾਰੀਆਂ ਮੰਡੀ ਦੇ ਵਿੱਚ ਮੌਜੂਦ ਨੇ। ਬਹੁਤ ਸ਼ੁਕਰੀਆ। ਇਹ ਜਾਨਵਰ ਨਸਲ ਵਾਈਜ਼ ਦੇਸੀ ਹੈ, ਹਾਂਜੀ, ਮੂੰਹ 'ਚੋਂ 4 ਦੰਦ, ਹਾਂਜੀ, ਅਤੇ ਡਿਮਾਂਡ ਕੀ ਕਰ ਰਹੇ ਹੋ? ਡਿਮਾਂਡ ਸਾਡੀ 3.5 ਸਾਢੇ ਤਿੰਨ ਹਾਂਜੀ। ਅੱਛਾ ਜਿਹੜੀ ਡਿਮਾਂਡ ਤੁਸੀਂ ਕਰ ਰਹੇ ਹੋ ਇਹ ਫਾਈਨਲ ਹੈ ਜਾਂ ਇਸ ਦੇ ਵਿੱਚ ਕੋਈ ਕਮੀ ਪੇਸ਼ੀ ਹੋ ਜਾਏਗੀ? ਪੇਸ਼ੀ ਹੋ ਸਕਦੀ ਸਰ, ਕੋਈ ਫਾਈਨਲ ਨਹੀਂ ਹੁੰਦੀ। ਅੱਛਾ ਜਿਹੜੀ ਡਿਮਾਂਡ ਤੁਸੀਂ ਦੱਸੋਗੇ ਇਹ ਫਾਈਨਲ ਨਹੀਂ? ਫਾਈਨਲ ਨਹੀਂ, ਠੀਕ ਹੈ। ਬੜੀ ਸੋਹਣੀ ਗੱਲ ਕੀਤੀ ਕਿ ਕਿਉਂਕਿ ਮੂੰਹ ਮੰਗੀ ਮੌਤ ਵੀ ਨਹੀਂ ਲੱਭਦੀ ਸਰ ਜੀ, ਵੀਰ ਭਰਾ ਕੋਲ ਨਹੀਂ ਪੂਰੇ ਹੁੰਦੇ, ਕੋਈ 5-10 ਘੱਟ ਵੀ ਦੇ ਸਕਦੇ ਦੇ ਦੇ ਜਾਂ, ਠੀਕ ਹੋ ਗਿਆ। ਅੱਛਾ ਪਹਿਲੇ ਬਿਹੜੇ ਦੀ ਡਿਮਾਂਡ ਤੁਸੀਂ ਦੱਸੀ ਕਿਤਨੀ? 3.5 ਹਾਂਜੀ, ਠੀਕ ਹੈ, ਮੂੰਹ 'ਚ 4 ਦੰਦ, ਹਾਂਜੀ, ਠੀਕ ਹੈ। ਅੱਛਾ ਦੂਸਰੇ ਨੰਬਰ ਦਾ ਜਿਹੜਾ ਅਸੀਂ ਦੇਖ ਰਹੇ ਹਾਂ ਇਹ ਮੱਥਾ ਇਸਦਾ ਚਿੱਟਾ ਅਤੇ ਬਾਕੀ ਮੇਰੇ ਖਿਆਲ ਕਾਲਾ ਹੀ ਹੈ, ਠੀਕ ਹੋ ਗਿਆ। ਅੱਛਾ ਇਸ ਬੈੜੇ ਦੀ ਕੀ ਡਿਮਾਂਡ ਕਰ ਰਹੇ ਸਰ ਜੀ? 3.7 3.7 4 ਦੰਦ, ਉਹ 3.7 4 ਦੰਦ, ਹਾਂਜੀ, ਨਸਲ ਵਾਈਜ਼ ਦੇਸੀ, ਠੀਕ ਹੈ। ਅੱਛਾ ਕੀ ਸਮਝਦੇ ਹੋ ਕਿ ਲੋਕ ਸਿੰਘਾਂ ਵਾਲੇ ਜਾਨਵਰ ਨੂੰ ਜ਼ਿਆਦਾ ਪਸੰਦ ਕਰਦੇ ਨੇ ਜਾਂ ਮੋਨੇ ਨੂੰ? ਸਰ ਜੀ ਇਹ ਮੋਨੇ ਨੂੰ ਵੀ ਕਰਦੇ ਨੇ ਸਿੰਘਾਂ ਵਾਲੇ, ਕਿਉਂਕਿ ਹਰ ਬੰਦੇ ਦੀ ਆਪਣੀ ਆਪਣੀ ਚੋਇਸ ਹੁੰਦੀ ਹੈ, ਠੀਕ ਹੈ। ਕਹਿੰਦੇ ਨੇ ਕਿ ਸਿੰਘਾਂ ਵਾਲੇ ਡੈਂਜਰਸ ਹੁੰਦੇ ਨੇ, ਮਾਰਦੇ ਨੇ? ਮਾਰਦੇ ਨਹੀਂ ਬਿਲਕੁਲ, ਸਾਊ ਨੇ, ਬੱਚਾ ਵੀ ਫੜ ਕੇ ਸੀਲ ਸਾਊ ਨਾ ਹੈ, ਅੱਛਾ ਲਾ ਕੇ ਨਾਜ਼ਰੀਨ ਦੇਖ ਸਕਦੇ ਹੋ, ਮਾਲਕ ਨੇ ਕਿਹਾ ਕਿ ਸੀਲ ਸਾਊ ਨਾ, ਇਹ ਦੇਖ ਸਕਦੇ ਹੋ ਮਾਸ਼ਾਅੱਲਾ ਜਾਨਵਰ ਜਿਸ ਤਰ੍ਹਾਂ ਮਾਲਕ ਨੇ ਆਖਿਆ ਬਿਲਕੁਲ ਉਸੇ ਤਰ੍ਹਾਂ ਹੀ ਹੈ, ਕੋਈ ਇਸ ਦੇ ਵਿੱਚ ਝੂਠ ਫਰੇਬ ਨਹੀਂ ਹੈ। ਅੱਛਾ ਕੈਮਰਾਮੈਨ ਅਗਰ ਜਾਨਵਰ ਕਲੋਜ਼ ਨਾਲ ਦਿਖਾਏ ਤੁਹਾਨੂੰ ਪਤਾ ਲੱਗ ਜਾਏ ਕਿ ਜਾਨਵਰਾਂ ਦੀ ਮਿਹਨਤ ਹੋਈ ਹੈ। ਅੱਛਾ ਇਹ ਜਿਹੜਾ ਬਿਹੜਾ ਹੁਣ ਦੇਖ ਰਹੇ ਨਾਜ਼ਰੀਨ ਇਸਦਾ 7 ਮਣ ਵਜ਼ਨ ਹੈ? ਹਾਂਜੀ 7 ਮਣ, ਸਾਫੀ ਹੈ ਟੋਟਲ ਜਾਂ ਸਾਫੀ ਗੋਸ਼ਤ?
ਨਹੀਂ ਸਾਫੀ ਗੋਸ਼ਤ। ਅੱਛਾ ਠੀਕ ਹੋ ਗਿਆ। ਤੇ ਜਿਹੜਾ ਅਗਲਾ ਪਹਿਲਾ ਬੈਡ ਹੈ ਇਹ ਸਾਡੀ ਪੰਜ ਮਣ ਕੁਰਬਾਨੀ। ਵੈਸੇ ਵਜ਼ਨ ਦੇ ਹਿਸਾਬ ਨਾਲ ਨਹੀਂ ਹੁੰਦੀ, ਖੂਬਸੂਰਤੀ ਦੀ ਹੁੰਦੀ ਹੈ, ਕਿਉਂਕਿ ਬੰਦੇ ਗੋਸ਼ਤ ਤੇ ਰੋਜ਼ ਹੀ ਖਾਂਦੇ ਨਾ। ਜੀ ਜੀ ਬਿਲਕੁਲ। ਤੇ ਇਹ ਕਿਉਂਕਿ ਅੱਲਾ ਦੇ ਰਾਹ ਦੇ ਕੁਰਬਾਨ ਕਰਨਾ ਹੁੰਦਾ ਤੇ ਖੂਬਸੂਰਤੀ ਦੇ ਪੈਸੇ ਹੀ ਹੁੰਦੇ ਨੇ ਸਾਰੇ। ਅੱਛਾ ਜਿਹੜਾ ਜਾਨਵਰ ਅਸੀਂ ਹੁਣ ਦੇਖ ਰਹੇ ਹਾਂ ਇਹ ਉਹਨਾਂ ਦੋਵਾਂ ਜਾਨਵਰਾਂ ਦੇ ਛੋਟਾ ਹੈ। ਹਾਂਜੀ। ਇਸਦੀ ਕੀ ਡਿਮਾਂਡ ਕਰ ਰਹੇ? ਸਾਡੀ 3-10 ਮੋਹ ਦੁੰਦਾ। ਅੱਛਾ ਨਸਲ ਦੇਸੀ ਹੈ ਵੀ। ਠੀਕ ਹੈ। ਇਹਦੀ ਖੂਬਸੂਰਤੀ ਦੇ ਸਿਰਫ ਪੈਸੇ ਅਸੀਂ ਦੇ ਗਏ ਜੀ ਤੇ ਮੋਹ ਦੁੰਦਾ। ਤੇ 4 ਮਣ ਇਹਦਾ 4.5 ਮਣ ਵਜ਼ਨ ਜੀ। 4-4.5 ਮਣ ਵਜ਼ਨ ਹੈ ਇਹਦੀ ਗੋਸ਼ਤ ਜੀ। ਠੀਕ ਹੋ ਗਿਆ। ਅੱਛਾ ਇਸਦੇ ਸਿਰਫ ਖੂਬਸੂਰਤੀ ਦੇ ਪੈਸੇ ਨੇ? ਖੂਬਸੂਰਤੀ ਦੇ ਪੈਸੇ ਜੀ। ਠੀਕ ਹੋ ਗਿਆ। ਨਾਜ਼ਰੀਨ ਦੇਖ ਸਕਦੇ ਹੋ ਮਾਸ਼ਾਅੱਲਾ ਜਾਨਵਰ, ਤੁਸੀਂ ਵੀਡੀਓ 'ਚ ਦੇਖ ਲਿਆ ਜਾਨਵਰ ਮਾਸ਼ਾਅੱਲਾ ਖੂਬਸੂਰਤ ਹੈ, ਮੋਨਾ ਹੈ। ਤੇ ਮਾਲਕ ਨੇ ਕਿਹਾ ਕਿ ਸਿਰਫ ਖੂਬਸੂਰਤੀ ਦੇ ਪੈਸੇ ਨਾ, ਸਲੇਟੇ ਰੰਗ ਦੇ ਵਿੱਚ। ਝਾਲਰ ਦੇਖੋ ਜਾਨਵਰ ਦੀ, ਬੰਨ ਦੇਖੋ। ਅੱਛਾ ਦੇਸੀ ਜਾਨਵਰ ਦੀ ਕਹਿੰਦੇ ਨੇ ਕਿ ਜਿਸ ਜਾਨਵਰ ਦੀ ਇਹ ਬੰਨ ਵਗੈਰਾ ਹੈ ਉਹ ਦੇਸੀ ਹੁੰਦਾ? ਨਹੀਂ, ਦੇਸੀ ਜਿਹੜੇ ਹੁੰਦੇ ਨਾ ਬਲੈਤੀਆਂ ਦੀ ਹੁੰਦੀ ਹੈ, ਲੇਕਿਨ ਦੇਸੀ ਜਿਹੜੇ ਹੁੰਦੇ ਨਾ ਉਹ ਜਿਸਮ ਕੁੰਜਿਆ ਹੁੰਦਾ। ਅੱਛਾ ਠੀਕ ਹੈ। ਉਹਨਾਂ ਦਾ ਢਿੱਡ ਜ਼ਿਆਦਾ ਵੱਡਾ ਨਹੀਂ, ਉਹ ਛੁੰਗੀ ਹੋ ਬਣ ਗਏ। ਹਾਂਜੀ, ਗੋਸ਼ਤ ਹੁੰਦਾ, ਚਰਬੀ ਉੱਚੀ ਨਹੀਂ ਹੁੰਦੀ। ਠੀਕ ਹੋ ਗਿਆ। ਇਹਨਾਂ ਦੇ ਗੋਸ਼ਤ ਸਿਰਫ ਹੁੰਦਾ, ਚਰਬੀ ਨਹੀਂ ਹੁੰਦੀ ਜ਼ਿਆਦਾ ਦੇਸੀਆਂ ਦੇ ਵਿੱਚ। ਗੋਸ਼ਤ ਇਹਨਾਂ ਬਲੈਤੀ ਦੇ ਵਿੱਚ ਚਰਬੀ ਜ਼ਿਆਦਾ ਹੋ ਗਈ ਹੈ, ਚਰਬੀ ਜੀ ਜ਼ਿਆਦਾ ਹੁੰਦੀ। ਠੀਕ ਹੋ ਗਿਆ। ਅੱਛਾ ਇਹ ਜਾਨਵਰ ਜਿਹੜਾ ਅਸੀਂ ਦੇਖ ਰਹੇ ਹਾਂ ਇਸਦੀ ਕੀ ਡਿਮਾਂਡ ਕਰ ਰਹੇ? ਸਾਡੀ 4 ਲੱਖ ਰੁਪਇਆ ਮੋਹ ਚੋਗਾ। ਮੋਹ ਚੋਗਾ ਹੈ 7 ਮਣ ਵਜ਼ਨ। 7 ਮਣ ਵਜ਼ਨ ਜੀ। ਠੀਕ ਹੋ ਗਿਆ। ਨਾਜ਼ਰੀਨ ਦੇਖ ਸਕਦੇ ਤੁਸੀਂ ਕਿ 7 ਮਣ ਵਜ਼ਨ ਹੈ ਮਾਲਕ ਕਹਿ ਰਹੇ ਨਾ। ਬਾਕੀ ਜਾਨਵਰ ਵੀਡੀਓ ਦੇ ਵਿੱਚ ਤੁਸੀਂ ਦੇਖ ਕੇ ਖੁਦ ਹੀ ਅੰਦਾਜ਼ਾ ਕਰ ਸਕਦੇ ਹੋ ਕਿ ਕਿਸ ਤਰ੍ਹਾਂ ਦੇ ਹੈ ਨਾ। ਅੱਛਾ ਇਸ ਤੋਂ ਅਗਲਾ ਜਿਹੜਾ ਜਾਨਵਰ ਹੈ ਮੂੰਹ ਚ ਦੁੰਦਾ, ਡਿਮਾਂਡ ਸੀ 360। ਹਾਂਜੀ ਠੀਕ ਹੋ ਗਿਆ। ਤੇ ਦੁਬਾਰਾ ਫਿਰ ਜ਼ਿਕਰ ਕਰਾਂਗਾ ਜਿਹੜੀ ਡਿਮਾਂਡ ਹੈ ਇਹ ਫਾਈਨਲ ਨਹੀਂ ਹੈ। ਠੀਕ ਹੋ ਗਿਆ। ਅੱਛਾ ਇਹ 360 ਹੋ ਗਿਆ, ਮੂੰਹ ਚ 2 ਦੰਦ ਹੋ ਗਿਆ। ਤੁਸੀਂ ਇੱਕ ਦਫਾ ਆਪਣਾ ਰਾਬਤਾ ਨੰਬਰ ਬੋਲ ਦਿਓ। 0348 48। ਅੱਛਾ ਥੋੜਾ ਜਿਹਾ ਉੱਚਾ ਬੋਲੋ। 0341 ਜੀ। 560 ਜੀ। 95-18 ਹੈ। ਠੀਕ ਹੋ ਗਿਆ। ਅਗਰ ਰਾਬਤਾ ਕਰਕੇ ਕੋਈ ਬੰਦਾ ਤੁਹਾਡੇ ਕੋਲ ਜਾਨਵਰ ਇਸ ਮੰਡੀ 'ਚੋਂ ਲੈਣਾ ਚਾਹੇ ਤੇ ਉਸਦੇ ਨਾਲ ਪਿਆਰ ਮੁਹੱਬਤ ਹੋ ਜਾਏਗਾ? ਪਿਆਰ ਮੁਹੱਬਤ ਕਰਨਾ, ਕਿਉਂਕਿ ਜਦੋਂ ਤੱਕ ਪਿਆਰ ਮੁਹੱਬਤ ਹੈ ਉਦੋਂ ਤੱਕ ਦੁਨੀਆ ਦਾ ਨਿਜ਼ਾਮ ਚੱਲ ਰਿਹਾ। ਠੀਕ ਹੋ ਗਿਆ। ਬੜੀ ਸੋਹਣੀ ਗੱਲ ਕੀਤੀ ਕਿ ਜਿਤਨਾ ਹੋ ਸਕਿਆ ਉਤਨਾ ਕਰਾਂਗੇ। ਠੀਕ ਹੋ ਗਿਆ। ਬਹੁਤ ਖੁਸ਼ੀ ਹੋਈ ਤੁਹਾਡੇ ਨਾਲ ਮਿਲ ਕੇ ਜਨਾਬ ਦੇ। ਸਾਡੀ ਦੁਆ ਹੈ ਕਿ ਤੁਹਾਡੇ ਜਾਨਵਰ ਜਲਦੀ ਤੋਂ ਜਲਦੀ ਸੇਲ ਹੋਣ।